Good morning to all the students. So today we will discuss about the some advanced formulas of MS Excel. So today we will discuss about the drop down list and sum if formulas and ਨਾਲ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਅਸੀਂ drop down list ਦਾ यूज़ ਕਦੋਂ ਕਰਨਾ ਔਰ sum if ਦਾ यूज़ ਅਸੀਂ ਕਦੋਂ ਕਰਨਾ। ਸੋ ਸਾਰੇ ਪਾਰਟੀਸਪੈਂਟਸ ਪਲੀਜ਼ ਧਿਆਨ ਦੇਣ। ਉਸ ਤੋਂ ਪਹਿਲਾਂ ਸਾਨੂੰ ਇਫ ਦਾ ਫਾਰਮੂਲਾ ਲਰਨ ਕਰਨਾ ਹੋਏਗਾ। ਸੋ ਇਫ ਦੇ ਫਾਰਮੂਲੇ ਲਈ ਅਸੀਂ ਕੰਡੀਸ਼ਨ ਲਵਾਂਗੇ। ਜਿਸ ਤਰ੍ਹਾਂ ਅਸੀਂ ਆਪਣੇ ਡੇਲੀ ਦੇ ਟੈਸਟ ਰੱਖਦੇ ਹਾਂ, ਕਲਾਸਰੂਮ ਦੇ ਵਿੱਚ ਟੀਚਰ ਆਪਣੇ ਟੈਸਟ ਰੱਖਦੇ ਆ ਜਾਂ ਅਸੀਂ ਕੋਈ ਵੀ ਕੰਡੀਸ਼ਨ ਰੱਖਦੇ ਹਾਂ ਤਾਂ ਪਹਿਲਾਂ ਅਸੀਂ ਇਫ ਦਾ ਫਾਰਮੂਲਾ ਅਪਲਾਈ ਕਰਕੇ ਆਟੋਮੈਟਿਕਲੀ ਰਿਜ਼ਲਟ ਹੈ ਜੋ ਜਨਰੇਟ ਕਰ ਸਕਦੇ ਹਾਂ ਕਿ ਕੋਈ ਸਟੂਡੈਂਟ ਪਾਸ ਹੋਏਗਾ ਜਾਂ ਫੇਲ ਹੋਏਗਾ। ਜਿੱਦਾਂ ਫੋਰ ਐਗਜ਼ਾਮਪਲ ਸਾਡੇ ਕੋਲ 100 ਮਾਰਕਸ ਦਾ ਟੈਸਟ ਆ ਔਰ 33 ਮਾਰਕਸ ਜਿਹਦੇ ਮਿਨੀਮਮ ਹੋਣਗੇ ਉਹ ਸਟੂਡੈਂਟ ਪਾਸ ਹੋਏਗਾ ਜਾਂ ਇਸ ਤੋਂ ਵੱਧ ਹੋਣਗੇ ਉਹ ਪਾਸ ਹੋਏਗਾ, ਇਸ ਤੋਂ ਘੱਟ ਮਾਰਕਸ ਵਾਲਾ ਸਟੂਡੈਂਟ ਫੇਲ ਹੋਏਗਾ। ਸੋ ਇਸ ਤਰ੍ਹਾਂ ਅਸੀਂ ਰਿਜ਼ਲਟ ਜਨਰੇਟ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਅਸੀਂ ਇਸ ਦੇ ਵਿੱਚ ਵੀ ਫਾਰਮੂਲਾ ਲਗਾਵਾਂਗੇ। ਇਹ ਸਾਡੇ ਕੋਲ ਡਾਟਾ ਹੈ ਕੁਛ ਸਟੂਡੈਂਟਸ ਦਾ ਔਰ ਟੇਬਲ ਤੁਹਾਡੇ ਕੋਲ ਬਣਿਆ ਹੋਇਆ ਸਟੂਡੈਂਟਸ ਦੇ ਨੇਮ ਇਹਦੇ ਵਿੱਚ ਸ਼ੋ ਹੋ ਰਹੇ ਆ ਔਰ ਮਾਰਕਸ ਦੈਨ ਐਵਰੇਜ ਸ਼ੋ ਹੋ ਰਹੀ ਹੈ ਸਾਡੇ ਰਿਜ਼ਲਟ ਦੀ। ਸੋ ਅਸੀਂ ਆਪਣੀ ਕਲਾਸ ਦਾ ਰਿਜ਼ਲਟ ਜੋ ਹੈ ਉਸ ਨੂੰ ਸ਼ੋ ਕਰਵਾਉਣਾ। ਸੋ ਇਕੁਅਲ ਟੂ ਦਾ ਸਾਈਨ ਇਨਸਰਟ ਕਰਨ ਤੋਂ ਬਾਅਦ ਅਸੀਂ ਇਫ ਲਿਖਾਂਗੇ ਦੈਨ ਬਰੈਕਟ ਓਪਨ ਕਰਾਂਗੇ। ਸੋ ਫਾਰਮੂਲਾ ਤੁਹਾਨੂੰ ਆਪਣੇ ਆਪ ਦੱਸੇਗਾ ਕਿਸ ਨੂੰ ਲੌਜੀਕਲ ਟੈਸਟ ਕਿਸ ਵੈਲਿਊ 'ਤੇ ਚਾਹੀਦਾ, ਇਹ ਵੈਲਿਊ 'ਤੇ ਇਹਨਾਂ ਨੂੰ ਲੌਜੀਕਲ ਟੈਸਟ ਚਾਹੀਦਾ। ਦੈਨ ਕੋਮਾ ਇਨਸਰਟ ਕਰਨਾ। ਉਸ ਤੋਂ ਬਾਅਦ ਕੰਡੀਸ਼ਨ ਹੋਏਗੀ ਲੈਸ ਦੈਨ 60 ਅਸੀਂ ਕੰਡੀਸ਼ਨ ਲਗਾਤੀ ਔਰ ਨੈਕਸਟ ਹੈ ਵੈਲਿਊ। ਅਗਰ ਸਾਡੀ ਕੰਡੀਸ਼ਨ ਟਰੂ ਹੁੰਦੀ ਆ ਤਾਂ ਅਸੀਂ ਟਰੂ ਔਰ ਕੋਮਾ ਇਨਸਰਟ ਕਰਾਂਗੇ। ਦੈਨ ਅਗਰ ਸਾਡੀ ਕੰਡੀਸ਼ਨ ਫਾਲਸ ਹੋ ਜਾਏਗੀ ਤਾਂ ਅਸੀਂ ਡਬਲ ਕੋਟਸ ਦੇ ਵਿੱਚ ਲਿਖਾਂਗੇ ਜੀ ਫਾਲਸ ਔਰ ਬਰੈਕਟ ਨੂੰ ਕਲੋਜ਼ ਕਰਕੇ ਐਂਟਰ ਪ੍ਰੈਸ ਕਰਾਂਗੇ। ਅਗਰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ ਕੋਲ ਵੈਲਿਊ ਸ਼ੋ ਹੋ ਰਹੀ ਹੈ ਜੀ ਫਾਲਸ ਬਿਕੋਜ਼ 75 ਇਜ਼ ਨੋਟ ਲੈਸ ਦੈਨ 60। ਸੋ ਰਿਜ਼ਲਟ ਸਾਡਾ ਸ਼ੋ ਹੋਇਆ ਜੀ ਫਾਲਸ। ਅਗਰ ਅਸੀਂ ਇੱਥੇ ਵੈਲਿਊ ਨੂੰ ਚੇਂਜ ਕਰ ਦਾਂਗੇ, ਅਗਰ ਅਸੀਂ ਇੱਥੇ ਕੋਈ ਵੀ ਵੈਲਿਊ ਚੇਂਜ ਕਰ ਦਾਂਗੇ ਸੋ ਫਸਟ ਅਸੀਂ ਇਹਨੂੰ ਅਲਾਈਨ ਕਰਕੇ ਫਿਲ ਕਲਰ ਕਰ ਦਿੰਦੇ ਹਾਂ ਕਿਉਂਕਿ ਸਾਡਾ ਐਕਸਲ ਜੋ ਹੈ ਜ਼ਿਆਦਾ ਅਟਰੈਕਟਿਵ ਹੈ। ਸੋ ਅਸੀਂ ਇੱਥੇ ਕੋਈ ਵੀ ਵੈਲਿਊ ਚੇਂਜ ਕਰ ਦਿੰਦੇ ਹਾਂ। 160 ਦੀ ਜਗ੍ਹਾ 'ਤੇ ਅਗਰ ਅਸੀਂ ਚੇਂਜ ਕਰਕੇ ਸਿਰਫ 60 ਕਰ ਦਿੰਦੇ ਹਾਂ ਔਰ ਪ੍ਰੈਸ ਦੈਨ ਐਂਟਰ ਤਾਂ 58 ਔਰ 58 ਇਜ਼ ਲੈਸ ਦੈਨ 60। ਸੋ ਸਾਡਾ ਆਨਸਰ ਆ ਗਿਆ ਜੀ ਟਰੂ। ਇਸੇ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ। ਜਿੱਦਾਂ ਤੁਸੀਂ ਕੀ ਕਰ ਸਕਦੇ ਹੋ, ਇਫ ਮਾਰਕਸ ਲੈਸ ਦੈਨ 33 ਦੈਨ ਫੇਲ ਔਰ ਅਦਰਵਾਈਜ਼ ਫਾਲਸ। ਤਾਂ ਇਸ ਤਰ੍ਹਾਂ ਤੁਸੀਂ ਵੀ ਪਾਸ ਔਰ ਫੇਲ ਦੀ ਜੋ ਹੈ ਆਪਣੀ ਰਿਜ਼ਲਟ ਸ਼ੀਟ ਤਿਆਰ ਕਰ ਸਕਦੇ ਹੋ। ਸੋ ਇਹ ਅਸੀਂ ਐਵਰੇਜ ਦੇ ਉੱਪਰ ਕੀਤੀ ਆ ਔਰ ਤੁਸੀਂ ਸਿੰਗਲ ਸਟੂਡੈਂਟਸ ਦੇ ਉੱਪਰ ਵੀ ਇਸ ਨੂੰ ਅਪਲਾਈ ਕਰ ਸਕਦੇ ਹੋ। ਸੋ ਨੈਕਸਟ ਅਸੀਂ ਕਰਾਂਗੇ ਜੀ ਕਾਊਂਟ ਇਫ ਦਾ ਫਾਰਮੂਲਾ ਔਰ ਅਸੀਂ ਡਰੋਪ ਡਾਊਨ ਦਾ ਜੋ ਫਾਰਮੂਲਾ ਅਸੀਂ ਪ੍ਰੀਵੀਅਸ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਸੋ ਅਗਰ ਤੁਸੀਂ ਡਰੋਪ ਡਾਊਨ ਦਾ ਫਾਰਮੂਲਾ ਲਰਨ ਕਰਨਾ ਚਾਹੁੰਦੇ ਹੋ ਤਾਂ ਇਸ ਤੋਂ ਪ੍ਰੀਵੀਅਸ ਐਕਸਲ ਫਾਰਮੂਲਾਜ਼ ਪਾਰਟ 1 ਤੁਸੀਂ ਦੇਖ ਸਕਦੇ ਹੋ। ਔਰ ਨੈਕਸਟ ਅਸੀਂ ਕਾਊਂਟ ਇਫ ਦਾ ਫਾਰਮੂਲਾ ਅਪਲਾਈ ਕਰਾਂਗੇ। ਕਾਊਂਟ ਇਫ ਦਾ ਫਾਰਮੂਲਾ ਅਸੀਂ ਉਸ ਟਾਈਮ ਯੂਜ਼ ਕਰਨਾ ਜਦੋਂ ਅਸੀਂ ਕਿਸੇ ਵੀ ਆਈਟਮਸ ਨੂੰ ਕਾਊਂਟ ਕਰਨਾ ਹੋਵੇ ਕਿ ਸਾਡੇ ਟੇਬਲ ਦੇ ਵਿੱਚ ਇੱਕ ਆਈਟਮ ਕਿੰਨੇ ਵਾਰ ਐਗਜ਼ਿਸਟ ਕਰ ਰਹੀ ਆ ਤਾਂ ਐਟ ਦੈਟ ਟਾਈਮ ਅਸੀਂ ਕਾਊਂਟ ਇਫ ਦਾ ਫਾਰਮੂਲਾ ਅਪਲਾਈ ਕਰਦੇ ਹਾਂ। ਜਿੱਦਾਂ ਤੁਸੀਂ ਦੇਖ ਸਕਦੇ ਹੋ ਅਸੀਂ ਸੈੱਲ ਦੇ ਵਿੱਚ ਲਿਖਾਂਗੇ ਇਕੁਅਲ ਟੂ ਕਾਊਂਟ ਇਫ ਔਰ ਇਸ ਨੂੰ ਅਸੀਂ ਲਿਸਟ ਦੇ ਵਿੱਚੋਂ ਡਬਲ ਕਲਿੱਕ ਕਰਕੇ ਇੱਥੋਂ ਚੂਜ਼ ਵੀ ਕਰ ਸਕਦੇ ਹਾਂ। ਦੈਨ ਅਸੀਂ ਰਾਊਂਡ ਬਰੈਕਟ ਨੂੰ ਓਪਨ ਕਰਾਂਗੇ। ਨੈਕਸਟ ਫਾਰਮੂਲਾ ਖੁਦ ਦੱਸੇਗਾ ਕਿ ਉਹਨੂੰ ਕੀ ਚਾਹੀਦਾ, ਰੇਂਜ ਚਾਹੀਦੀ ਆ ਜਿੰਨਾ ਏਰੀਆ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਸੋ ਇਹ ਸਾਰੀਆਂ ਆਈਟਮਸ 'ਤੇ ਅਸੀਂ ਰੇਂਜ ਅਪਲਾਈ ਕਰਨਾ ਚਾਹੁੰਦੇ ਹਾਂ ਔਰ ਦੈਨ ਫਾਰਮੂਲੇ ਦੇ ਅਕੋਰਡਿੰਗ ਅਸੀਂ ਕੋਮਾ ਦਾ ਸਾਈਨ ਇਨਸਰਟ ਕਰਾਂਗੇ ਔਰ ਇਹ ਸਿੰਬਲ ਅਸੀਂ ਇੱਥੋਂ ਕ੍ਰਾਈਟੇਰੀਆ ਲਵਾਂਗੇ ਕਿ ਕਿਸ ਕ੍ਰਾਈਟੇਰੀਆ ਦੇ ਅਕੋਰਡਿੰਗ ਸਾਨੂੰ ਵੈਲਿਊ ਸ਼ੋ ਹੋਵੇ। ਦੈਨ ਅਸੀਂ ਰਾਊਂਡ ਬਰੈਕਟ ਨੂੰ ਕਲੋਜ਼ ਕਰਕੇ ਐਂਟਰ ਪ੍ਰੈਸ ਕਰਾਂਗੇ। ਸੋ ਮਾਊਸ ਜੋ ਹੈ ਸਾਡੇ ਟੇਬਲ ਦੇ ਵਿੱਚ ਸਿਰਫ ਇੱਕ ਵਾਰ ਐਗਜ਼ਿਸਟ ਕਰ ਰਿਹਾ। ਸੋ ਹੁਣ ਅਸੀਂ ਕੇਬਲਸ ਦੀ ਜਗ੍ਹਾ ਦੇ ਉੱਪਰ ਬੈਕ ਸਪੇਸ ਕਰਕੇ ਇੱਥੇ ਵੀ ਮਾਊਸ ਇਨਸਰਟ ਕਰ ਦਿੰਦੇ ਹਾਂ। ਸੋ ਜਦੋਂ ਅਸੀਂ ਇੱਥੇ ਮਾਊਸ ਇਨਸਰਟ ਕਰਾਂਗੇ ਦੈਨ ਪ੍ਰੈਸ ਐਂਟਰ ਤਾਂ 2 ਟਾਈਮਸ ਸਾਡੇ ਟੇਬਲ ਦੇ ਵਿੱਚ ਮਾਊਸ ਜੋ ਹੈ ਐਗਜ਼ਿਸਟ ਕਰ ਰਿਹਾ। ਮਾਊਸ ਆਈਟਮ ਸਾਡੇ ਟੇਬਲ ਦੇ ਵਿੱਚ 2 ਟਾਈਮਸ ਐਗਜ਼ਿਸਟ ਕਰ ਰਹੀ ਹੈ। ਇੱਥੋਂ ਮੈਂ ਤੁਹਾਨੂੰ ਬੋਲਡ ਕਰਕੇ ਚੰਗੀ ਤਰ੍ਹਾਂ ਵਿਜ਼ੀਬਲ ਕਰ ਸਕਦੀ ਹਾਂ। ਨੈਕਸਟ ਕੋਈ ਵੀ ਹੋਰ ਆਈਟਮ ਅਸੀਂ UPS ਲੈ ਸਕਦੇ ਹਾਂ। ਇਸ ਦੀ ਜਗ੍ਹਾ ਦੇ ਉੱਪਰ ਵੀ ਅਸੀਂ ਮਾਊਸ ਇਨਸਰਟ ਕਰ ਸਕਦੇ ਹਾਂ। ਦੈਨ ਪ੍ਰੈਸ ਐਂਟਰ
सो 3 टाइम्स माउस आइटम जो है साडी टेबल दे विच शो हो रही आ। और नैक्सट असीं इत्थों चेंज कर देंगे कीबोर्ड सिर्फ साडी टेबल दे विच एक बार है तो इन्हें एक बार सानू काउंट करके इत्थों वैल्यू दसती। सो इस तरह ये डिपिक्ट कर सकते हैं असी काउंट इफ दे नाल वैल्यूज़ नू काउंट कर सकते हैं। नैक्सट माउस 3 टाइम्स, ठीक है जी। सो इस तरह असी वैल्यू जो है इत्थों काउंट करवा सकते हैं काउंट इफ दा फार्मूला यूज़ करके। सो नैक्सट भी असी इंसर्ट कर सकते हैं वी लुकअप दा फार्मूला असी उस टाइम यूज़ करते हैं जो असी किसी भी आइटम नू सर्च करना चाहुंदे हैं। फॉर एग्जाम्पल मेरे को एक रिजल्ट शीट आ और ये रिजल्ट शीट दे विच मेरे को कुछ डाटा और तुहाडे कोल ह्यूज अमाउंट ऑफ डाटा भी हो सकता है। मैं एक बार डाटा बहुत घट लिया होया। सो कई बार जो साडे कोल ज़्यादा डाटा हुंदा तां सानू स्टूडेंट्स के मार्क्स जो है फाइंड आउट करन दे विच प्रॉब्लम आउंदी आ। सो असी इत्थों रोल नंबर वी लुकअप दा फार्मूला यूज़ करके उसनू सर्च कर सकते हैं। सो ये मेरे को रोल नंबर का कॉलम आ, मैं इनू प्रॉपर अलाइन कर रही हैं, इनू कलर वगैरह इन्हां दा चेंज करके असी अलाइन करता। और नैक्सट इत्थों असी वी लुकअप दा फार्मूला अप्लाई करांगे कि असी इस कॉलम दे विच रोल नंबर पुट करिए और सानू मार्क्स दे नाल जिहड़ा कॉलम आ उत्थे सानू उस स्टूडेंट दे मार्क्स शो हो जाण। असी नेम भी शो करवा सकते हैं और एट दैट टाइम असी सिर्फ मार्क्स ही शो करवाना चाहुंदे हां। सो जिथे भी असी मार्क्स शो करवाना चाहुंदे हां उत्थे असी इक्वल टू वी लुकअप दा फार्मूला दैन राउंड ब्रैकेट नू ओपन करांगे। उस तो बाद असी वी लुकअप वैल्यू असी किस एरिया के अकॉर्डिंग लेना चाहुंदे हां कि जिहड़ा भी इत्थे असी रोल नंबर एंटर करते हैं उहदे अकॉर्डिंग दैन टेबल एरे वो सारा टेबल सिलैक्ट करांगे जिस दे विचों असी वैल्यू नू शो करवाना, ठीक है जी। और उस तो बाद मोस्ट इंपोर्टेंट थिंग होएगी कि किस तरह असी करना। सो इस तो बाद असी इंडैक्स नंबर लेना, कॉलम इंडैक्स नंबर। तां इस दे विच की होएगा कि कॉलम इंडैक्स नंबर असी 3 पुट करांगे और इत्थे असी 3 इसलिए पुट किया क्योंकि रोल नंबर ये वी लुकअप दा जो फार्मूला सिर्फ असी लैफ्ट टू राइट इंसर्ट कर सकते हैं। सो रोल नंबर वाला नू कॉलम नू ये फस्ट नंबर कॉलम, नेम ऑफ स्टूडेंट्स नू सैकेंड नंबर और मार्क्स नू 3 नंबर कॉलम ये फैच करेगा। सो असी इत्थे मार्क्स नू शो करवाना चाहुंदे हां। सो असी इत्थे फार्मूला दे विच 3 जो है लिया सी, दैन कोई भी वैल्यू सानू शो नहीं हो रही और इत्थे असी रोल नंबरस नू एंटर करवा के देखांगे। 1 रोल नंबर दे 56 मार्क्स जो है अपने आप इसने टेबल दे विचों फैच कीते आ। सो तुसी भी इस तरह रिजल्ट फैच कर सकते हो। 4 रोल नंबर इंसर्ट करोगे दैन प्रेस एंटर, 59 मार्क्स आ गए। दैन कोई भी वैल्यू असी इत्थे चेंज कर सकते हैं 5 नंबर दे तो 160 जो है सानू मार्क्स इस तरह शो हो सकते हैं। सो असी ह्यूज अमाउंट ऑफ डाटा अगर साडे कोल है और असी स्टूडेंट्स का रोल नंबर फाइंड आउट करना चाहुंदे हां तो असी इस तरीके नाल रोल नंबर नू फाइंड आउट कर सकते हैं। सो थैंक यू सो मच एंड प्लीज़ सबसक्राइब दिस चैनल।